स्थान है जिहड़ा दसवें पातशाह दी छोह प्राप्त साडा दमदमा साहब गुरद्वारा साहब नाले है जिथे भारत देश नूं गुरुआं पीरां दी धरती कहा जांदा है ते जिथे दसे गुरु साहिबानां दी गल आंदी है तां दसे गुरु साहिबान जिस जगह ते गए ने जिस जगह तप कीता है तां उस स्थानां दे उत्ते बड़े गुरुद्वारा साहिब सुशोभित ने भावें उन्हां गुरु साहिबानां दे नाल जो भी नाल उस समें दे विच नाल रहे ने तां उन्हां दे भी तप स्थान बन चुके ने ते इदां दी इक तस्वीर गुरुद्वारा साहिब दी दिखाण लगे हाँ जो कि इतिहासिक गुरुद्वारा कुराली दे नज़दीक कस्बा खिजराबाद का जिथे कि दस दें कि होला महला बड़ी धूमधाम भरता है इलाके दंगत नमस्तक होंदिया ने तो उतों की प्रबंधक कमेटी वालों व्डे उपराले किए जाते हैं गुरुद्वारा साहब दिया सोहनिया इमारत सजाई गई ने ते नाल दी नाल दस दें कि अज गुरद्वारा साहब की प्रबंधक कमेटी वालों व्डा उपराला किया गया इलाके दंगत के संयोग के नाल अनहाल का लेंटर पै रहा उत्थे नाल दी नाल कार पार्किंग वास्ते भी संगत के संयोग के नाल इमारत बन रही है तो इस लैके सब तो पहले दिखाने प्रबंधक कमेटी जिन्हों के कारण जिन्हों सदका एक एकता दे नाल अज खिजराबाद की वो बड़ी इमारत बन रही है जिदे कि हर साल होला महला के समय इतने होला महला भरता है इलाके दंगत आदि ने सकते हो कि बड़ी इमारत बनाई है साढ़े नाल पहला इतों के प्रधान साहब ने प्रधान साहब किमें देखते हो कि इतिहासिक गुरुद्वारा दसया जाता है थोड़े पिंड खिजराबाद का प्रबंधक कमेटी थोड़ी नाल खड़ी है बड़ा उपराला किया जाता है होला महला भरद कि पुराना जोड़ा इतने इतिहासिक स्थान सब तो पहला मैं समूह संगत का बहुत बहुत धन्यवाद करता हाँ गुरद्वारा बाबा जोरावर सिंह जी खिजराबाद विखे महान स्थान जिस दी के गुरद्वारा प्रबंधक कमेटी श्रोमणी गुरद्वारा प्रबंधक कमेटी के अधीन है जो कि चुनी हुई संस्था है जिस दा प्रबंध श्रोमणी कमेटी के अधीन लोकल चुनी हुई कमेटी चला रहे ने जिस दे के सरदार हरदीप सिंह जी मीत प्रधान सरदार गुरमीत सिंह जी मैंबर सरदार बलजिंदर सिंह जी मैंबर दास सुखविंदर सिंह जी प्रधान दे सेवा निभा रहे ने साडे नाल इलाके दीआं समुचियां संगतां अते पिंड दे पतवंते सज्जन सरदार मनदीप सिंह जी वाइस चेयरमैन अते होर पिंड दे पंच सरपंच साहिबान सारे बड़े सहयोग दे रहे ने संगतां दे सहयोग दे नाल जद तों कमेटी बनी है संगतां दे उद्दम उपराले नाल गुरु घर दे रहण रहायशी कमरे गुरु का लंगर कार पार्किंग अते हुण संगतां दे सहयोग दे नाल जो दीवान हाल की घाट सी वो संगतां दे उद्दम उपराले नाल दीवान हाल का जो अज लेंटर है संगतां दे सहयोग नाल पाया जा रहा है संगतां बड़े धूमधाम नाल अज सेवावां निभा रही ने मेरा रोम रोम रिणी है कि संगतां बड़ा सहयोग दे रही ने किवें देखदे हो कि संगतां नूं इह वी दस दो कि गुरुद्वारा साहिब दा इतिहास की है क्योंकि कई लोगों नूं आके नमस्तक तो हो जाते हैं पर बाबा जोरावर सिंह बारे कई नूं पता ही नहीं कि इतिहास की है धन धन बाबा जोरावर सिंह जी साहब श्री गुरु गोबिंद सिंह जी महाराज के पालत पुत्र होए ने साहबजादों के नाल खेले पले इन्हां दे नाल ही विद्या प्राप्त की बाबा जोरावर सिंह जी बसी पठाणा तो रहने वाले सन माता पिता की सरण के विच साहब श्री गुरु गोबिंद सिंह जी महाराज के कोल आनंदपुर साहब की धरती से पहुँचे उत्थे ही रहन बसेरा किया बच्चा साहबजादों के नाल खेले पले अते उत्थे ही धर्म विद्या शास्त्र विद्या सीखी साहबजादों के नाल जदों साहब श्री गुरु गोबिंद सिंह जी महाराज नूं आनंदपुर साहब का किला छड्डना पिया तां बाबा जोरावर सिंह जी समेत सिंघां दे किला छड्डण तो उपरंत मलकपुर रंगड़ां दे विच आण के जख्मी हो गए उत्थों भाई साहब भाई गुरसाह सिंह जी मलेर कोटला नहंग उन्हां दे ग्रह विखे जख्मी हालत दे विच पहुँच गए भाई गुरसाह सिंह दे समूह परिवार ने इन्हां नूं गड्डी दे विच पा के पिंड डडहेड़ी इन्हां दी भूआ सी उन्हां दे घर छड्डना कीता उत्थे दवा दारू होण तों उपरंत ठीक होण तों उपरंत बाबा जी उगाणा पिंड हुंदे होए खिजराबाद धरती ते पहुँचे साहब श्री गुरु गोबिंद सिंह जी महाराज की भाल दे विच इत्थों तपस्या करन तों उपरंत इलाके दे सिंघां नूं इकट्ठा कीता अते गुरु महाराज की भाल दे विच निकले कांसी तलवंडी साबो दी तलवंडी नूं हुंदे होए
ਬਾਬਾ ਜ਼ੋਰਾਵਰ ਸਿੰਘ ਜੀ ਜਦੋਂ ਆਗਰੇ ਦੀ ਧਰਤੀ 'ਤੇ ਪਹੁੰਚੇ ਤਾਂ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਉੱਥੇ ਮੇਲ ਹੋਇਆ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹਨਾਂ ਨੂੰ ਪੰਜਾਬ ਦੇ ਮਿਸ਼ਨ 'ਤੇ ਭੇਜਿਆ। ਮਿਸ਼ਨ ਨੂੰ ਪੂਰਾ ਕਰਦੇ ਹੋਏ ਦੁਬਾਰਾ ਫਿਰ ਇਹਨਾਂ ਦਾ ਜੋ ਮੇਲ ਹੈ ਉਹ ਚਿਤੌੜਗੜ੍ਹ ਦੇ ਸਥਾਨ 'ਤੇ ਮੇਲ ਹੋਇਆ। ਜਦੋਂ ਗੁਰੂ ਮਹਾਰਾਜ ਜੀ ਚਿਤੌੜਗੜ੍ਹ ਉਤਰੇ ਹੋਏ ਸਨ ਨਾਲ ਨਾਲ ਬਹਾਦਰ ਸਾਹਿਬ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਦੱਖਣ ਵੱਲ ਨੂੰ ਜਾ ਰਹੇ ਸਨ। ਜਦੋਂ ਇਹਨਾਂ ਨੇ ਸਮੁੱਚੇ ਸਿੰਘ ਸੀ ਨਾਲ ਇਹਨਾਂ ਨੇ ਚਿਤੌੜਗੜ੍ਹ ਦਾ ਕਿਲ੍ਹਾ ਦੇਖਣ ਦੀ ਇੱਛਾ ਪ੍ਰਗਟ ਕੀਤੀ। ਤਦ ਉਹਨਾਂ ਨੇ ਪੁੱਛਿਆ ਵੀ ਤੁਸੀਂ ਕੌਣ ਹੋ? ਤਾਂ ਇਹਨਾਂ ਨੇ ਕਿਹਾ ਅਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਿੱਖ ਹਾਂ। ਜਦੋਂ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਾਮ ਸੁਣਿਆ ਤਾਂ ਗੁਰੂ ਮਹਾਰਾਜ ਨੂੰ ਬੁਰਾ ਭਲਾ ਕਿਹਾ। ਇੰਨੀ ਗੱਲ ਸੁਣਦੇ ਹੋਈ ਜੋ ਸਿੰਘ ਸਨ ਉਹਨਾਂ ਨੇ ਉਸ ਦਾ ਵਿਰੋਧ ਕੀਤਾ ਅਤੇ ਉੱਥੇ ਬੜਾ ਭਾਰੀ ਯੁੱਧ ਹੋਇਆ, ਜਿਸ ਦੇ ਵਿੱਚ ਬਾਬਾ ਜ਼ੋਰਾਵਰ ਸਿੰਘ ਜੀ, ਭਾਈ ਮਾਨ ਸਿੰਘ ਜੀ ਅਤੇ 21 ਸਿੰਘ ਹੋਰ ਸ਼ਹੀਦੀ ਪ੍ਰਾਪਤ ਕੀਤੀ। ਜਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਪਤਾ ਲੱਗਿਆ, ਨਾਲ ਹੀ ਬਹਾਦਰ ਸ਼ਾਹ ਨੂੰ ਪਤਾ ਲੱਗਿਆ, ਤਾਂ ਬਹਾਦਰ ਸ਼ਾਹ ਨੇ ਜੋ ਮੁਗਲ ਹਾਕਮ ਸਨ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸ਼ਪ ਸ਼ਬਦ ਬੋਲੇ ਸਨ ਉਹਨਾਂ ਨੂੰ ਗੁਰੂ ਮਹਾਰਾਜ ਦੇ ਸਾਹਮਣੇ ਸਨਮੁਖ ਭੇਟ ਕੀਤਾ ਕਿ ਇਹ ਤੁਹਾਡੇ ਗੁਨਾਹਗਾਰ ਨੇ ਜਿਨ੍ਹਾਂ ਦੀ ਸਦਕਾ ਇਹ ਇਸ ਤਰ੍ਹਾਂ ਭਾਰੀ ਜੰਗ ਹੋਇਆ, ਤੁਹਾਡੇ ਸਿੰਘ ਸ਼ਹੀਦ ਹੋਏ। ਤਾਂ ਗੁਰੂ ਮਹਾਰਾਜ ਨੇ ਉਹਨਾਂ ਨੂੰ ਬਖਸ਼ ਦਿੱਤਾ। ਗੁਰੂ ਮਹਾਰਾਜ ਸਾਹਿਬ ਨੇ ਉਹਨਾਂ ਦਾ ਭਾਈ ਜ਼ੋਰਾਵਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਅਤੇ ਭਾਈ ਮਾਨ ਸਿੰਘ ਅਤੇ ਸ਼ਹੀਦਾਂ ਸਿੰਘਾਂ ਦਾ ਗੰਭੀਰੀ ਨਦੀ ਦੇ ਚਿਤੌੜਗੜ੍ਹ ਦੇ ਕਿਲ੍ਹੇ ਦੇ ਨਾਲ ਇਹਨਾਂ ਦਾ ਆਪਣੇ ਹੱਥੀਂ ਸੰਸਕਾਰ ਕੀਤਾ। ਜੋ ਇਹ ਭਾਗਾਂ ਵਾਲੇ ਸਨ ਜਿਨ੍ਹਾਂ ਨੂੰ ਕਿ ਗੁਰੂ ਮਹਾਰਾਜ ਦੀ ਸ਼ਰਨ ਦੇ ਵਿੱਚ ਸੰਸਕਾਰ ਜੋ ਇਹਨਾਂ ਦਾ ਗੁਰੂ ਮਹਾਰਾਜ ਨੇ ਜੋ ਸੰਸਕਾਰ ਕੀਤੇ ਆਪਣੇ ਹੱਥੀਂ ਕੀਤਾ, ਇਹ ਇਤਿਹਾਸ ਹੈ। ਭਾਵੇਂ ਕਿ ਕੁਛ ਕਹਿ ਰਹੇ ਨੇ ਵੀ ਸਾਹਿਬਜ਼ਾਦੇ ਨਹੀਂ, ਇਹ ਸਾਹਿਬਜ਼ਾਦੇ ਹੀ ਸਨ ਜਿਨ੍ਹਾਂ ਦਾ ਗੁਰੂ ਮਹਾਰਾਜ ਨੇ ਆਪਣੇ ਹੱਥੀਂ ਪਾਲਣ ਪੋਸ਼ਣ ਕੀਤਾ। ਬਿਲਕੁਲ, ਬਹੁਤ ਵੱਡੀ ਗੱਲ ਹੈ ਕਿ ਕਈ ਲੋਕਾਂ ਨੂੰ ਇਤਿਹਾਸ ਨਹੀਂ ਪਤਾ ਸੀ, ਪਰ ਅੱਜ ਜਿਵੇਂ ਪ੍ਰਧਾਨ ਨੇ ਦੱਸਿਆ ਕਿ ਛੋਟੇ ਸਾਹਿਬਜ਼ਾਦੇ ਦੇ ਨਖੇਲੇ ਹੋਏ ਉਸ ਟਾਈਮ ਦੀਆਂ ਯਾਦਾਂ ਦੇ ਨਾਲ ਇਹ ਸਥਾਨ ਵੀ ਜਿਹੜਾ ਤਪ ਸਥਾਨ ਬਣਿਆ ਹੋਇਆ। ਹਰਦੀਪ ਜੀ, ਕਿਵੇਂ ਮਿਲਦਾ ਇਲਾਕੇ ਦੀ ਸੰਗਤਾਂ ਦਾ? ਕਿੰਨਾ ਕੁ ਸੰਯੋਗ ਹੈ? ਜਿਹੜੀ ਇਮਾਰਤਾਂ ਤੁਹਾਡੇ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਬਣੀਆਂ ਨੇ, ਕਿੰਨਾ ਕੁ ਸੰਯੋਗ ਇਲਾਕੇ ਸੰਗਤਾਂ ਦਾ? ਸਭ ਤੋਂ ਪਹਿਲਾਂ ਮੈਂ ਤੇ ਜੀ ਤੁਹਾਡਾ ਧੰਨਵਾਦ ਕਰਦਾ ਤੁਹਾਡੇ ਚੈਨਲ ਦਾ, ਜਿਨ੍ਹਾਂ ਨੇ ਕਿ ਇੱਥੇ ਆ ਕੇ ਸਾਨੂੰ ਜਿਹੜੀ ਗੁਰਧਾਮਾਂ ਦੀ ਖਬਰ ਹੈ ਇਹ ਤੁਸੀਂ ਕੌਣ ਦਿੱਲੀ ਮਤਲਬ ਦੁਨੀਆ ਦੇ ਕੋਨੇ ਤੋਨੇ ਤੱਕ ਪਹੁੰਚਾਉਣੀ ਹੈ, ਤੁਹਾਡਾ ਧੰਨਵਾਦ। ਜੋ ਇਹ ਪਾਵਨ ਸਥਾਨ ਹੈ ਸਾਡੇ, ਸਾਨੂੰ ਮਾਣ ਵੀ ਕਰਦੇ ਹਾਂ ਅਸੀਂ ਕਿ ਇਹ ਸਥਾਨ ਹੈ ਜਿਹੜਾ ਦਸਵੇਂ ਪਾਤਸ਼ਾਹ ਦੀ ਛੋਹ ਪ੍ਰਾਪਤ ਹੈ। ਸਾਡਾ ਦਮਦਮਾ ਸਾਹਿਬ ਗੁਰਦੁਆਰਾ ਸਾਹਿਬ ਨਾਲੇ ਹੈ ਜਿੱਥੇ ਗੁਰੂ ਮਹਾਰਾਜ ਨੇ ਚਰਨ ਪਾਏ, ਅਤੇ ਬਾਬਾ ਜ਼ੋਰਾਵਰ ਦਾ ਸਥਾਨ ਹੈ ਜੋ ਮਹਾਰਾਜ ਦੇ ਪਾਲਤੂ ਪੁੱਤਰ ਹੋਏ ਹਨ। ਇਸ ਸਥਾਨ ਦੀ ਪ੍ਰਭਤਾ ਹੈ ਜਿਹੜੀ ਦੁਨੀਆ ਦੇ ਵਿੱਚ ਕੋਨੇ ਕੋਨੇ ਤੋਂ ਦੁਨੀਆ ਸੰਗਤ ਆਉਂਦੀ ਹੈ, ਜਿਹਦਾ ਕਿ ਬਹੁਤ ਵੱਡਾ ਸਹਿਯੋਗ ਹੈ। ਜਿੰਨੀ ਵੀ ਤੁਸੀਂ ਇਹ ਇੱਧਰ ਸਾਰੀ ਦੇਖ ਰਹੇ ਹਾਂ ਧਰਤੀ, ਇਹ ਸਾਡੀ ਮਹਾਰਾਜ ਦੀ ਕਿਰਪਾ ਦੇ ਨਾਲ ਪ੍ਰਬੰਧਕ ਕਮੇਟੀ ਨੇ ਖਰੀਦੀ। ਪਹਿਲਾਂ ਅਸੀਂ ਬੇਸਮੈਂਟ ਦਾ ਲੈਂਟਰ ਪਾਇਆ, ਅਤੇ ਸਾਡਾ ਹੁਣ ਦੀਵਾਨ ਹਾਲ ਦਾ ਜੋ ਲੈਂਟਰ ਹੈ ਉਹ ਪੈ ਰਿਹਾ ਹੈ, ਜਿਸ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਸਾਡੇ ਲੋਕਲ ਪਿੰਡ ਦਾ, ਸੰਗਤਾਂ ਦਾ ਅਤੇ ਇਲਾਕੇ ਦੀਆਂ ਸੰਗਤਾਂ ਦਾ। ਅਤੇ ਵਿਸ਼ੇਸ਼ ਤੌਰ 'ਤੇ ਮੈਂ ਧੰਨਵਾਦ ਕਰੂੰਗਾ ਸਰਦਾਰ ਰਣਜੀਤ ਸਿੰਘ ਗਿੱਲ ਦਾ, ਜਿਨ੍ਹਾਂ ਦੇ ਕਿ ਇਸ ਇਮਾਰਤ ਨੂੰ ਪਾਉਣ ਵਾਸਤੇ ਇੱਕ ਬਹੁਤ ਵੱਡਾ ਵਡਬੁੱਲਾ ਯੋਗਦਾਨ ਹੈ, ਜਿਹਦਾ ਮੈਂ ਵਿਸਥਾਰ ਦੇ ਵਿੱਚ ਨਹੀਂ ਦੱਸ ਸਕਦਾ, ਲੇਕਿਨ ਇਹ ਕਹਿ ਲਓ ਵੀ ਬਹੁਤ ਵੱਡਾ ਯੋਗਦਾਨ ਹੈ ਉਹਨਾਂ ਦਾ, ਜਿਨ੍ਹਾਂ ਦੇ ਸਦਕਾ ਇਹ ਬਿਲਡਿੰਗ ਅੱਜ ਪੈ ਰਹੀ ਹੈ, ਜੋ ਕਿ ਹੋਲੇ ਮਹੱਲੇ ਦੀ ਆਰੰਭ ਦਾ ਸਾਡੇ ਪਿੰਡ ਤੋਂ ਆਰੰਭ ਹੁੰਦਾ ਹੈ, ਜੋ ਕੀਰਤਪੁਰ ਸਾਹਿਬ ਦੇ ਹੁੰਦੇ ਹੋਏ ਅਨੰਦਪੁਰ ਸਾਹਿਬ ਜਿਸ ਦੀ ਸਮਾਪਤੀ ਹੁੰਦੀ ਹੈ। ਸੋ ਇੱਥੇ ਸੰਗਤਾਂ ਤਕਰੀਬਨ ਓਵਰਆਲ ਵਰਲਡ ਤੋਂ, ਬਾਹਰੋਂ ਵੀ ਸੰਗਤਾਂ, ਹਿਮਾਚਲ ਤੋਂ, ਹਰਿਆਣੇ ਤੋਂ, ਪੰਜਾਬ ਤੋਂ, ਹੋਰ ਦੂਰੋਂ ਦਰਾਡੋ ਸੰਗਤਾਂ ਤਕਰੀਬਨ ਹਿੰਦੁਸਤਾਨ ਦੇ ਕੋਨੇ ਕੋਨੇ 'ਚ ਸੰਗਤਾਂ ਆਖੇ 'ਤੇ ਨਤਮਸਤਕ ਹੁੰਦੀਆਂ ਹਨ। ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਦੱਸਿਆ ਕਿ ਇਤਿਹਾਸਿਕ ਗੁਰਦੁਆਰਾ ਬਣਿਆ ਹੋਇਆ, ਹਰ ਸਾਲ ਹੋਲਾ ਮਹੱਲਾ ਭਰਦਾ। ਅਤੇ ਸਾਡੇ ਨਾਲ ਮਨਦੀਪ ਸਿੰਘ ਖਿਜ਼ਰਾਬਾਦ ਨੇ, ਪਿੰਡ ਦੀ ਸ਼ਾਨ ਨੇ। ਮਨਦੀਪ ਜੀ, ਕਿਵੇਂ ਦੇਖਦੇ ਹੋ ਕਿ ਇਲਾਕੇ ਦੇ ਵਿੱਚ ਇਤਿਹਾਸਿਕ ਗੁਰਦੁਆਰਾ ਤੁਹਾਡੇ ਪਿੰਡ ਦਾ, ਦੂਰ ਦੁਰਾਡੇ ਤੋਂ ਸੰਗਤਾਂ ਆਉਂਦੀਆਂ ਨੇ, ਤਾਂ ਕਿੰਨਾ ਕੁ ਮਾਣ ਮਹਿਸੂਸ ਹੁੰਦਾ? ਏਕਤਾ ਦੇ ਨਾਲ ਕਮੇਟੀ ਬਣੀ ਹੋਈ ਹੈ, ਕਿੰਨਾ ਸੰਯੋਗ? ਤੇਜੀ ਜੀ, ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਤੁਹਾਡੇ ਸਰੋਤੇ ਆ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਪ੍ਰਧਾਨ ਜੀ ਨੇ ਅਤੇ ਮੀਤ ਪ੍ਰਧਾਨ ਹਰਦੀਪ ਸਿੰਘ ਨੇ ਦੱਸਿਆ ਹੈ ਕਿ ਸਾਡੇ ਨਗਰ ਵਿੱਚ ਸਾਡੇ ਏਕਤਾ ਹੈ, ਅਤੇ ਸਾਡੇ ਨਗਰ 'ਚ ਦੋ ਗੁਰਦੁਆਰਾ ਸਾਹਿਬਾਨ ਨੇ, ਜਿੱਥੇ ਕਿ ਗੁਰਦੁਆਰਾ ਆਪਣਾ ਦਮਦਮਾ ਸਾਹਿਬ ਨੇ, ਉੱਥੇ ਦੋ ਵਾਰੀ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਏ ਨੇ। ਇਸੇ ਤਰ੍ਹਾਂ ਹੀ ਉਹਨਾਂ ਦੇ ਮੂੰਹ ਬੋਲੜੇ ਸਪੁੱਤਰ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਦਾ ਸਥਾਨ ਹੈ। ਇੱਥੇ ਹਰ ਸਾਲ ਦੂਰੋਂ ਦੂਰੋਂ ਦੁਨੀਆ ਆਉਂਦੀ ਹੈ, ਬਾਬਾ ਜੀ ਦੇ ਸ਼ਰਧਾਲੂ ਆ ਜਿਹੜੇ ਆਉਂਦੇ ਨੇ। ਅਤੇ ਜਦੋਂ ਸਾਡਾ ਉਰੇ ਹੋਲਾ ਮਹੱਲਾ ਹੁੰਦਾ ਸੀਗਾ, ਉਹ ਕੁਦਰਤੀ ਉਹ ਦਿਨਾਂ ਵਿੱਚ ਮੌਸਮ ਖਰਾਬ ਹੋ ਜਾਂਦਾ ਸੀ, ਅਤੇ ਇਲਾਕੇ ਦੀਆਂ ਜਿਹੜੀਆਂ ਸੰਗਤਾਂ ਸੀ ਉਹਨਾਂ ਦੀ ਡਿਮਾਂਡ ਸੀ ਕਿ ਇੱਥੇ ਇੱਕ ਬਿਲਡਿੰਗ ਬਣਾਈ ਜਾਵੇ।
ਦੋਸਤੋ ਜਿਹੜੀ ਸਾਡੀ ਜਿਹੜੀ ਇਹ ਕਮੇਟੀ ਹੈ ਇਹਨਾਂ ਨੂੰ 8 ਕੁ ਸਾਲ ਹੋਏ ਬਣਿਆਂ ਨੂੰ ਇਹਨਾਂ ਨੇ ਉਪਰਾਲਾ ਕੀਤਾ ਪੰਜੇ ਮੈਂਬਰਾਂ ਨੇ ਹੁਣ 4 ਰਹਿ ਗਏ ਇੱਕ ਗੁਰੂ ਮਹਾਰਾਜ ਨੂੰ ਪਿਆਰੇ ਹੋ ਗਏ ਤੇ ਇਹਨਾਂ ਚਾਰਾਂ ਦੀ ਮਿਹਨਤ ਸਦਕਾ ਪਹਿਲੇ ਇਹ ਜਗ੍ਹਾ ਖਰੀਦੀ ਗਈ ਹੈ ਉਸ ਤੋਂ ਬਾਅਦ ਫਿਰ ਇਹ ਪਹਿਲਾਂ ਇਹਦਾ 2-3 ਸਾਲ ਪਹਿਲਾਂ ਇਹਦੇ ਇੱਕ ਨੀਚੇ ਬਿਲਡਿੰਗ ਬਣੀ ਹੈ ਜਿਹਨੂੰ ਕਾਰ ਪਾਰਕਿੰਗ ਦਾ ਦਰਜਾ ਦਿੱਤਾ ਗਿਆ ਹੈ ਉਹਦਾ ਲੈਂਟਰ ਪਿਆ ਸੀ ਫਿਰ ਕਰੋਨਾ ਹੋਣ ਦੇ ਕਾਰਨ 2-3 ਸਾਲ ਸਾਡੀ ਇਹ ਬਿਲਡਿੰਗ ਲੇਟ ਹੋ ਗਈ ਲੇਕਿਨ ਇਹ 2 ਸਾਲ ਪਹਿਲਾਂ ਬਣ ਜਾਣੀ ਸੀਗੀ ਲੇਕਿਨ ਜਿਹੜੇ ਇਹ ਭਿਆਨਕ ਬਿਮਾਰੀ ਆਈ ਉਹਦੇ ਕਰਕੇ ਲੇਟ ਹੋ ਗਈ ਅਤੇ ਚਲੋ ਮਹਾਰਾਜ ਦੀ ਕਿਰਪਾ ਹੋਈ ਹੈ ਦਿਨ ਆਇਆ ਅਤੇ ਅੱਜ ਇਹ ਸੰਪੂਰਨ ਹੋ ਰਿਹਾ ਹੈ ਅਤੇ ਜਿਹੜਾ ਸਾਡਾ 1 ਮਹੀਨੇ ਬਾਅਦ ਹੋਲਾ ਮਹੱਲਾ ਹੈ ਅਤੇ ਸਾਨੂੰ ਜਦੋਂ ਹੋਲਾ ਮਹੱਲਾ ਹੋਏਗਾ ਸਾਨੂੰ ਇਸ ਵਾਰੀ ਡਰ ਨਹੀਂ ਹੋਏਗਾ ਮੌਸਮ ਦਾ ਨਹੀਂ ਉਹ ਦਿਨਾਂ 'ਚ ਸਾਨੂੰ ਬੜਾ ਡਰ ਲੱਗਿਆ ਰਹਿੰਦਾ ਕਿਉਂ ਹਜ਼ਾਰਾਂ ਦੀ ਗਿਣਤੀ 'ਚ ਇੱਥੇ ਸੰਗਤ ਆਉਂਦੀ ਹੈ ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਆਪਣੇ ਆਪਣੇ ਲੰਗਰ ਵੀ ਲੈ ਕੇ ਆਉਂਦੀ ਸਾਡੀ ਕਮੇਟੀ ਵੱਲੋਂ ਵੀ 24 ਘੰਟੇ ਲੰਗਰ ਚੱਲਦਾ ਹੈ ਬਿਲਕੁਲ ਬਹੁਤ ਵੱਡੀ ਗੱਲ ਹੈ ਇਲਾਕੇ ਦਾ ਸੰਯੋਗ ਜੇ ਪਿੰਡਾਂ ਦੇ ਵਿੱਚ ਏਕਤਾ ਹੋਵੇ ਤਾਂ ਕੋਈ ਵੀ ਪਿੰਡ ਦਾ ਗੁਰਦੁਆਰਾ ਇਤਿਹਾਸਿਕ ਗੁਰਦੁਆਰਾ ਬਿਲਡਿੰਗ ਬਣਨ ਤੋਂ ਨਹੀਂ ਰਹਿ ਸਕਦੀ ਇਹ ਇੱਕ ਮਿਸਾਲ ਬਣ ਰਹੀ ਹੈ ਪਿੰਡ ਖਿਜ਼ਰਾਬਾਦ ਦੀ ਕਮੇਟੀ ਪ੍ਰਧਾਨ ਜੀ ਕਿੰਨੀ ਕੁ ਲਾਗਤ ਦੇ ਨਾਲ ਬਿਲਡਿੰਗ ਤਿਆਰ ਹੋ ਰਹੀ ਹੈ ਫਿਰ ਜਿਹੜੀ ਇਹ ਦੀਵਾਨ ਹਾਲ ਇਹ ਦੀਵਾਨ ਹਾਲ ਦਾ ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਐਸਟੀਮੇਟ ਲਗਾਇਆ ਗਿਆ ਉਹ ਤਕਰੀਬਨ 85 ਲੱਖ ਦਾ ਐਸਟੀਮੇਟ ਲਗਾਇਆ ਗਿਆ ਹੈ ਜਿਸ 'ਤੇ ਹੁਣ ਤੱਕ ਸਣੀ ਪਿੱਲਰ ਅਤੇ ਅੱਜ ਲੈਂਟਰ ਦੀ ਸੇਵਾ ਹੈ ਉਸ 'ਤੇ ਤਕਰੀਬਨ 50 ਕੁ ਲੱਖ ਰੁਪਇਆ ਸਾਡਾ ਖਰਚ ਹੋ ਚੁੱਕਿਆ ਹੁਣ ਤੱਕ ਬਾਕੀ ਇਸ ਦੀ ਤਿਆਰੀ 'ਤੇ 85 ਲੱਖ ਦਾ ਟੋਟਲ ਐਸਟੀਮੇਟ ਹੈ ਅੱਛਾ ਪ੍ਰਧਾਨ ਜੀ ਇੱਕ ਹੁਣ ਜਾਂਦਿਆਂ ਦੇ ਲੋਕਾਂ ਨੂੰ ਜਿਹੜੇ ਸੰਗਤਾਂ ਦੇਖ ਰਹੀਆਂ ਨੇ ਉਹਨਾਂ ਨੂੰ ਇੱਕ ਸੰਦੇਸ਼ ਦੇ ਦਿਓ ਪਿੰਡਾਂ ਦੇ ਵਿੱਚ ਕਮੇਟੀਆਂ ਨੂੰ ਲੈ ਕੇ ਪ੍ਰਧਾਨਗੀ ਨੂੰ ਲੈ ਕੇ ਬਹੁਤ ਝਗੜੇ ਹੁੰਦੇ ਨੇ ਤੁਹਾਡੇ ਪਿੰਡ ਦੀ ਏਕਤਾ ਦੇਖ ਕੇ ਕੀ ਸਿੱਖਣਾ ਚਾਹੀਦਾ ਹੈ ਜੋ ਲੋਕਾਂ ਸੰਗਤਾਂ ਦੇਖ ਰਹੀਆਂ ਨੇ ਕੀ ਸੰਦੇਸ਼ ਦਊ ਸਾਡੇ ਵੱਲੋਂ ਤਾਂ ਇਹੀ ਸੰਦੇਸ਼ ਹੈ ਕਿ ਆਪਸ ਵਿੱਚ ਮਿਲ ਕੇ ਰਲ ਮਿਲ ਕੇ ਜੋ ਏਕਤਾ ਹੈ ਉਹਦੇ ਵਰਗੀ ਰੀਸ ਨਹੀਂ ਹੈ ਜੇਕਰ ਅਸੀਂ ਸਾਰੇ ਰਲ ਮਿਲ ਕੇ ਕੰਮ ਕਰ ਸਕਦੇ ਹਾਂ ਇਤਨੀ ਕਹਿੰਦੇ ਵੀ ਕਾਰ ਸੇਵਾ ਨਾਲ ਹੀ ਬਿਲਡਿੰਗਾਂ ਬਣਦੀਆਂ ਨੇ ਲੇਕਿਨ ਇਹ ਕੋਈ ਜ਼ਰੂਰੀ ਨਹੀਂ ਹੈ ਵੀ ਕਾਰ ਸੇਵਾ ਨਾਲ ਜੇਕਰ ਸਾਡੀ ਆਪਸ ਵਿੱਚ ਏਕਤਾ ਹੋਵੇ ਤਦ ਕਮੇਟੀਆਂ ਵੀ ਅਸੀਂ ਬਿਲਡਿੰਗਾਂ ਬਣਾ ਸਕਦੀਆਂ ਨੇ ਬਹੁਤ ਵੱਡੀ ਗੱਲ ਹੈ ਕਿ ਏਕਤਾ ਹੋਣੀ ਜ਼ਰੂਰੀ ਹੈ ਹਰਦੀਪ ਜੀ ਇੱਕ ਬਹੁਤ ਗੱਲਾਂ ਸਾਹਮਣੇ ਨਿਕਲ ਕੇ ਆਉਂਦੀਆਂ ਨੇ ਪਿੰਡਾਂ ਦੇ ਵਿੱਚ ਜਾਤ ਬਰਾਦਰੀ ਨੂੰ ਲੈ ਕੇ ਗੁਰਦੁਆਰੇ ਬਹੁਤ ਬਣੇ ਹੋਏ ਨੇ ਫਲਾਣੇ ਦਾ ਗੁਰਦੁਆਰਾ ਇਹ ਕਿਸੇ ਮਜ਼ਬੀਆਂ ਦਾ ਇਹ ਕਿਸੇ ਮੱਖਣ ਸ਼ਾਹ ਲਵਾਣੇ ਦਾ ਗੁਰਦੁਆਰਾ ਹੈ ਲੱਗਦਾ ਨਹੀਂ ਗੁਰੂ ਮਹਾਰਾਜ ਇੱਕ ਹੈ ਗੁਰੂ ਸਾਹਿਬ ਇੱਕ ਸਭ ਨਮਸਤਕ ਹੁੰਦੇ ਨੇ ਪਰ ਫਿਰ ਵੀ ਜਾਤ ਬਰਾਦਰੀ ਦੇ ਮਤਲਬ ਵੰਡੇ ਹੋਏ ਨੇ ਲੋਕ ਮਾਨਸ ਕੀ ਜਾਤ ਸਭ ਹੈ ਇੱਕ ਹੈ ਪਹਿਚਾਣ ਵੋ ਗੁਰੂ ਮਹਾਰਾਜ ਦਾ ਉਪਦੇਸ਼ ਹੈ ਇੱਥੇ ਕੋਈ ਜਾਤ ਪਾਤ ਨਹੀਂ ਕੋਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਭ ਦੇ ਸਾਂਝੇ ਹੈ ਭਗਤ ਰਵਿਦਾਸ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਬੈਠੇ ਹੈ ਨਾਮਦੇਵ ਜੀ ਵੀ ਬੈਠੇ ਹੈ ਧੰਨਾ ਜੱਟ ਵੀ ਬੈਠਿਆ ਹੈ ਭਗਤ ਧੰਨਾ ਜੀ ਇਸ ਕਰਕੇ ਉਪਦੇਸ਼ ਇਹ ਹੈ ਵੀ ਗੁਰੂ ਮਹਾਰਾਜ ਦੇ ਕਿ ਸਰਬ ਸਾਂਝੀ ਵਾਰਤਾ ਦੇ ਪ੍ਰਤੀਕ ਹੈ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਉਹਨੂੰ ਮੰਨਣ ਦੀ ਗੱਲ ਹੈ ਮੈਂ ਆਪਣੇ ਰਾਹੀਂ ਤੁਹਾਡੇ ਚੈਨਲ ਰਾਹੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਅਪੀਲ ਕਰਾਂਗਾ ਕਿ ਜੋ ਪਹਿਲਾਂ ਪਿੱਛਾ ਚੱਲਿਆ ਸੀ ਮਿਸ਼ਨ ਚੱਲਿਆ ਸੀ ਇੱਕ ਪਿੰਡ ਇੱਕ ਗੁਰਦੁਆਰਾ ਵੀ ਉਹਨੂੰ ਜਿੱਥੇ ਵੀ ਕੋਈ ਜਿਕਣਾ ਕੋਈ ਦੋ ਇਤਿਹਾਸਿਕ ਸਥਾਨ ਹੈਗੇ ਆ ਉਹ ਤਾਂ ਚਲੋ ਇੱਕ ਹੋ ਨਹੀਂ ਸਕਦੇ ਇਤਿਹਾਸਿਕ ਸਥਾਨ ਹੈ ਲੇਕਿਨ ਜਿੱਥੇ ਗੁਰਦੁਆਰੇ ਪਿੰਡਾਂ ਦੇ ਵਿੱਚ ਆਮ ਬਣੇ ਵੇ ਹੈ ਇਹ ਰਵਿਦਾਸਿਆਂ ਦਾ ਇਹ ਜੱਟਾਂ ਦਾ ਇਹ ਇਹਨਾਂ ਨੂੰ ਕਲੋਜ਼ ਕਰਕੇ ਗੁਰਦੁਆਰਾ ਕਰ ਲੈਣਾ ਚਾਹੀਦਾ ਹੈ ਤਾਂ ਕਿ ਜਿਹੜਾ ਉਪਦੇਸ਼ ਹੈ ਆਪਾਂ ਗੁਰੂ ਦਾ ਜੋ ਫਲਸਫਾ ਹੈ ਮਾਨਸ ਕੀ ਜਾਤ ਸਭਾ ਇੱਕ ਹੈ ਪਹਿਚਾਣ ਵੋ ਅਸੀਂ ਉਹਦੇ ਪੂਰੇ ਉਤਰ ਸਕੀਏ ਬਿਲਕੁਲ ਬਹੁਤ ਵੱਡੀ ਗੱਲ ਹੈ ਗੁਰਬਾਣੀ ਤਾਂ ਸਾਰੇ ਪੜ੍ਹਦੇ ਨੇ ਪਰ ਗੁਰਬਾਣੀ ਉੱਤੇ ਅਮਲ ਕੌਣ ਕੌਣ ਕਰਦਾ ਹੈ ਬਹੁਤ ਗੱਲਾਂ ਸੋਚਦੀਆਂ ਨੇ ਸਮੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਪਰਾਲੇ ਹੋਣੇ ਚਾਹੀਦੇ ਪਿੰਡਾਂ ਦੇ ਵਿੱਚ ਜਗ੍ਹਾ ਜਗ੍ਹਾ ਗੁਰਦੁਆਰੇ ਬਣੇ ਹੋਏ ਨੇ ਉਹਨਾਂ ਨੂੰ ਇਕੱਠ ਕਰਨ ਵਾਸਤੇ ਉਪਰਾਲੇ ਕਰਨੇ ਚਾਹੀਦੇ ਨੇ ਦੱਸ ਦਿੰਦੇ ਹਾਂ ਕਿ ਹਰ ਪਿੰਡ ਦੇ ਵਿੱਚ ਕੋਈ ਉਹ ਪਿੰਡ ਬਚਿਆ ਹੋਏਗਾ ਜਿਹਦੇ ਵਿੱਚ ਕਿ 2-3 ਗੁਰਦੁਆਰੇ ਤੋਂ ਘੱਟ ਨਾ ਹੋਣ ਤਾਂ ਇਸ ਨੂੰ ਲੈ ਕੇ ਕਿਸੇ ਜਗ੍ਹਾ ਰਵਿਦਾਸੀਆਂ ਦਾ ਗੁਰਦੁਆਰਾ ਕਿਸੇ ਜਗ੍ਹਾ ਜੱਟਾਂ ਦਾ ਗੁਰਦੁਆਰਾ ਤਾਂ ਇਸ ਨੂੰ ਲੈ ਕੇ ਉਪਦੇਸ਼ ਤਾਂ ਇਹ ਲੈਣਾ ਸੀ ਗੁਰਬਾਣੀ ਤੋਂ ਕਿ ਇਕੱਠੇ ਹੋ ਦੂਜੇ ਪਾਸੇ ਜਿਹੜੇ ਲਗਾਤਾਰ ਗੁਰਦੁਆਰੇ ਦੇ ਨਾਮ ਤੋਂ ਜਾਤਾਂ ਦੇ ਧਰਮ ਦੇ ਨਾਮ ਤੋਂ ਵੱਧਦੇ ਜਾ ਰਹੇ ਨੇ ਤਾਂ ਇਸ ਨੂੰ ਲੈ ਕੇ ਗੁਰਬਾਣੀ ਪੜ੍ਹਦੇ ਲੋਕ ਨੇ ਪਰ ਮੰਨਦੇ ਬਹੁਤ ਘੱਟ ਨੇ ਤਾਂ ਇਹ ਮਿਸਾਲ ਪਿੰਡ ਖਿਜ਼ਰਾਬਾਦ ਦੀ ਹੈ ਪ੍ਰਬੰਧਕ ਕਮੇਟੀ ਇਕੱਠੀ ਹੈ ਵੱਡੀਆਂ ਇਮਾਰਤਾਂ ਬਣ ਰਹੀਆਂ ਨੇ ਜੋ ਲੋਕ ਦੇਖ ਰਹੇ ਨੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜਿਹਦੇ ਨਾਲ ਕਿ ਇਲਾਕੇ ਦੇ ਵਿੱਚ ਹੋਰ ਜਿਹੜੇ ਗੁਰਦੁਆਰਾ ਸਾਹਿਬ ਦੇ ਉਹਨਾਂ ਨੂੰ ਇਕੱਠਿਆ ਕੀਤਾ ਜਾ ਸਕੇ ਇੱਕ ਜਗ੍ਹਾ ਪਿੰਡ ਦੇ ਵਿੱਚ ਗੁਰਦੁਆਰਾ ਬਣ ਸਕੇ ਜਿਹਦੇ ਨਾਲ ਕਿ ਭਾਵੇਂ ਕਿਸੇ ਵੀ ਜਾਤ ਕਿਸੇ ਵੀ ਧਰਮ ਦਾ ਕੋਈ ਵੀ ਇਨਸਾਨ ਹੋਵੇ ਉਹ ਗੁਰੂ ਮਹਾਰਾਜ ਅੱਗੇ ਨਮਸਤਕ ਹੋਵੇ ਤਾਂ ਅਸੀਂ ਵੀ ਅਪੀਲ ਕਰਦੇ ਹਾਂ ਵੱਧ ਤੋਂ ਵੱਧ ਸ਼ੇਅਰ ਕਰੋ ਜਿਹਦੇ ਨਾਲ ਕਿ ਹਰ ਇਨਸਾਨ ਤੱਕ ਕੋਈ ਮੈਸੇਜ ਇਸ ਪਿੰਡ ਦਾ ਪਹੁੰਚ ਸਕੇ ਤੁਹਾਡੇ ਨਾਲ ਕੈਮਰਾਮੈਨ ਸਤਵੰਤ ਦੇ ਨਾਲ ਹਰਤੇਜ ਸਿੰਘ ਤੇਜੀ HN1 ਨਿਊਜ਼ ਖਿਜ਼ਰਾਬਾਦ